मेरी नीली कोलों डरदे फरिश्ते तू कानू रोने ढई जट्टीए केड़ा रोक लू बग्गी नू मूरे हो के कोले खिच ना रही बैड फील करते कि नहीं करते शीशियां ਦਾ ਮੈਲ ਕੀਤੀ ਖੂਨ ਦੀ ਰੰਗਾਈ ਲਾਲਿਆਂ ਦੀ ਕੋਠੀ ਉੱਤੇ ਗੋਲੀਆਂ ਚਲਾਈ ਮੇਰਾ ਲੰਡਨੋਂ ਵਕੀਲ ਮੇਰੇ ਵਰਗਾ ਸੋਬਰ ਹੋ ਜਾਣੀ ਮੈਨੂੰ ਫਾਂਸੀ ਹਾਈ ਕੋਰਟ ਦਾ ਆਰਡਰ ਮੈਂ ਕੁਛ ਕੀਤਾ ਨਸ਼ਾ ਚਿੱਟਾ ਲਾਇਆ ਉਹਦੇ ਰੰਗਾਂ ਨੂੰ ਕੋਈ ਹੋ ਜਾਣੇ ਪਤਾ ਨਹੀਂ ਰੱਬ ਕਿਹੜਿਆ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ ਬਈ ਕਮੈਂਟਾਂ ਵਾਲੇ ਤਾਂ ਬਾਹਲੇ ਕਾਲੇ ਥੱਲੇ RIP ਲਿਖਣ ਨੂੰ ਕਹਿੰਦੇ ਵੀ ਉਹ ਦਿਨ ਕਿਦੋਂ ਜਦੋਂ RIP ਲਿਖੇ ਜਾਂ ਨਛੱਤਰ ਗਿਰ ਦੇ ਗਾਣੇ ਗਾਣਾ ਲੱਗੇ ਹੈ ਐ ਨਹੀਂ ਆਉਂਦੀ ਜਿੰਨਾ ਚਿਰ ਬਾਬੇ ਨਾਨਕ ਦਾ ਹੱਥ ਸਿਰ ਤੇ ਨਾ ਰਹਿੰਦੇ ਟਾਇਰ ਥੱਲੇ ਲੱਗਣ ਤੇ ਨਾ ਹੀ ਅਸੀਂ ਲੱਗੀਏ ਇਹਦਾ ਕੁਝ ਨਹੀਂ ਕੱਢਣਾ ਇਹਦਾ ਕੱਢੂਗਾ ਕਦੋਂ ਕੱਢੋਗੇ ਸੱਪ ਕੱਢਣਾ ਥੋੜੇ ਟਾਈਮ ਨੂੰ ਬਾਬਾ ਕੌਡੀਆਂ ਵਾਲਾ ਆ ਕੇ ਬੈਠਾ ਤਣ ਤੇ ਰਹਿਣਾ ਪੂਰਾ ਬਾਈ ਮੇਰਾ ਹੱਥ ਗਣ ਤੇ ਨਸਾ ਵਾਲਿਆਂ ਦਾ ਗੱਭਰੂ ਕੱਕਾ ਦੇ ਹਾਲਾਤ ਦਿੰਦਾ ਪਾਵੇ ਨੀ ਹੁਣੇ ਕੱਟਾ ਮੁੜ ਕੇ ਨਾ ਕਹੀ ਜੱਟੀਏ ਕਿਹੜਾ ਰੋਕ ਲੂ ਬੱਗੀ ਨੂੰ ਮੂਰੇ ਹੋ ਕੇ ਕੋਲੇ ਖਿਚ ਨਾ ਰਹੀ ਜੱਟੀਏ ਉਹ ਕਿਹੜਾ ਰੋਕ ਲੂ ਬੱਗੀ ਨੂੰ ਮੂਰੇ ਹੋ ਚੜ ਜਾਣਾ ਬੰਦਿਆ ਪੱਤਾ ਸੁੱਕੀ ਟਾਣੀ ਦਾ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ ਕੁਦਰਤ ਦੇ ਰੰਗਾਂ ਨੂੰ